जितनी भी संगत बैठी है मेरे पिता सम्मान सरदार जुझार सिंह जी आपने शब्द सुना रहे थे जे मिलना ही कल दिए वालों सिर दर्द करी दे आ जा हुन सुनियो बड़े ध्यान दे नाल सारे बाबा जीत सिंह जी ने अपना सिर रखिया कली दे और हरिमंदर साहब को आजाद कराया हुन सारे सोचोगे आप जी कि इस समय अपने तली ऊपर शीश रखना की है सारे आखो वाहेगुरु बड़े प्यार भी शब्द सुना रहे थे सारे सोचोगे असि अपनी गर्दन बकरी करके फिर इथे आईए ते गुरु गोविंद सिंह ने अपना फैसला भाई नंद लाल जी के रूप में किया है कहते खालसा सोए जो करे नित जंग जो जुझार सिंह जी आप जी सुना रहे थे इस समय जंग करना की है वे अपनी रजाई छट के आने इस समय जंग करना की है वे बहुत औखा है अमृत वेले उठ के रजाई छड़ के स्नान करके कई के स्नान भी करते हैं स्नान करके आना ते भाई नंद लाल जी कहते कहते खालसा सोए जो करे नित जंग रोज जंग करता है खालसा किदे नाल रजाई दे नाल किदे नाल अमृत वेले उठन लई उद्यम करता वे वो जो शब्द आप जो सुना रहे थे मैं एक छोटी सी गल तां क्लियर करती कि इस समय लड़ना नहीं है कि अपनी तली के ऊपर शीश रख के लेके आना नहीं है कि सारे अपना शीश रख के लेके आए तली के ऊपर ये तो बहुत औखा है इस समय अंदर जुड़ना दूसरी गल राजे वीर जी आप जो सुना रहे थे कि 21 गुलां ताड़ी जांदियां ने हुण कई सोचांदे हो 21 गुलां कौन सी ने जो मैं महापुरशां कोलों सिख्या वे महापुरशां कोलों सरवण कीता 21 गुलां होंदियां ने सत नानके दियां सत दादके दियां सत सहुरे घर दियां जो इस लाइन ते तुरना शुरू हो जाए अध्यात्मिक लाइन ते उहदी 21 गुलां करदियां ने उह सत नानके दियां होंदियां ने सत दादके दियां ते सत जो सहुरा घर होंदा हुण मैं अपने प्रकरण ते आ जां जो गुरु साहिब जी की कृपा नाल गुरु गोविंद सिंह आगमन दिन नूं समर्पित सारा समागम चल रहा है ते एक बड़े प्यार विच योद्धे होए ने और वो सिख धर्म दे नहीं होए वो दूजे धर्म दे होए ने जिन्हां दा नाम आया डल्ला चौधरी डल्ला चौधरी अपनी बिरती लै जाओ आप जी साबो की तलवंडी जो साडा अपना तखत हैगा वे जिथे बाबा दीप सिंह जी ने हस्त लिखित स्वरूप गुरु गोविंद सिंह जी भाई मनी सिंह जी 9 महीने 9 घड़ियां 9 दिन भी सारा बाबा जी ने अपने अनुभव ना लिखाया गुरु गोविंद सिंह जी उस स्थान पे बिरती लेके जाओ वो पहला स्थान डल्ले चौधरी का होंदा सी डल्ला चौधरी आया गुरु गोविंद सिंह जी दे कोल आके गुरु गोविंद सिंह नूं मैना मारदा वे कहिंदे ना डल्ला ना मल्ला गुरु गोविंद कल्ला सारे आखो वाहेगुरु वाहेगुरु कहने ना डल्ला ना मल्ला गुरु गोविंद कल्ला ऐसा अर्थ होया कि ना ते तुहाडे नाल डल्ला सी ना ही मल्ला सी ना ही ओहदे योद्धे सन ते तुसी कल्ले सी ना डल्ला ना मल्ला गुरु गोविंद कल्ला गुरु गोविंद कल्ला पै गया ओहने अपने सारे साहिबजादे चारों ते माता गुरजी जी ने शहीद कराए तां जो समा चल रहा है ते कहिंदे चारों साहिबजादे और माता गुजर कौर और कितने सिंह शहीद कराए थे क्यों क्योंकि गुरु गोविंद कल्ला पै गया गुरु गोविंद सिंह जी मुस्कुरा पे चलो मुस्कुराए क्योंकि बाणी प्रभु की सबको बोले आप अडोलना कबू डोले वो डोलता नहीं जिन अंदर बाणी होती है कई बार बंदा डोल जाता है जब बाणी नहीं होती फिर वो डोल जाता है अंदर बाणी आ जाए फिर वो डोलता नहीं है तो बाणी का जितना अभ्यास करांगे फिर आप डोलांगे नहीं जब इतनी गल हुई उसके बाद गुरु गोविंद सिंह जी को किसी ने प्यार में आप जी माया चढ़ा रहे हो कोई फूल चढ़ा रहा है कोई रुमाला चढ़ा रहा है कोई कुछ चढ़ा रहा है गुरु गोविंद सिंह जी ने एक सिंह ने बंदूक चढ़ाई तो बंदूक चढ़ा के कहता बाबा जी मेरा मन है कि बंदूक आप जी अर्पित करो डल्ला सामने बैठा सी गुरु गोविंद सिंह जी हुण कहते कहते की कहता सी ना डल्ला ना मल्ला गुरु गोविंद कल्ला कहते जा एक काम कर उन्हें परख कर लेंगे तेरी कहते जा अपने योद्धे विचों किसी योद्धे को बुला के लेके आ बंदूक लेके आ इन्हें परख करनी है डल्ले ने अंदर हंकार सी ते सीना चौड़ा करके अपने तंबू वल गया जो पहुंचया जब से तंबू में आवाज मारदा कोई योद्धा आओ किसी सिख ने गुरु गोविंद सिंह जी नु बंदूक चढ़ाई है वो बंदूक दी उन्होंने परख करनी है जब इतनी गल हुई ते योद्धा ने मैना मारता डल्ले नु कहंदे असि तेरे लिए वेले नहीं हैगे
ਜੰਗ ਦੇ ਮੈਦਾਨ ਸ਼ਹੀਦ ਹੋਈਏ ਤਾਂ ਸ਼ਹੀਦ ਕਰਾਈਏ, ਇੱਥੇ ਵੇਲੇ ਗੁਰੂ ਗੋਬਿੰਦ ਸਿੰਘ ਦੇ ਅੱਗੇ ਬੰਦੂਕ ਚੈੱਕ ਕਰਾਈ ਤਾਂ ਮਰੀਏ? ਕਹਿੰਦੇ ਅਸੀਂ ਨੀ ਆਉਂਦੇ। ਹੁਣ ਉਹਦੀ ਅੱਧੀ ਮੋਮੇ ਉਤਰ ਗਏ, ਵਾਪਿਸ ਆ ਗਿਆ। ਜਦੋਂ ਵਾਪਿਸ ਆਇਆ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ, ਕਹਿੰਦਾ ਬਾਬਾ ਜੀ ਮੇਰੇ ਯੋਧੇ ਤੇ ਆਏ ਨੇ, ਹੁਣ ਕੀ ਕਰਾਂ? ਕਹਿੰਦੇ ਜਾ ਹੁਣ ਸਾਡੇ ਤੰਬੂ ਵੱਲ, ਉੱਥੇ ਜਾ ਕੇ ਆਵਾਜ਼ ਮਾਰ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਨੇ ਬੰਦੂਕ ਚੜਾਈ ਤੇ ਉਹਨਾਂ ਨੇ ਬੰਦੂਕ ਪਰਤ ਕਰਨੀ ਹੈ। ਹੁਣ ਇਤਿਹਾਸ ਹੀ ਚਾਹਿਆ ਭਾਈ ਤੀਰ ਸਿੰਘ ਤੇ ਭਾਈ ਵੀਰ ਸਿੰਘ ਕਦੇ ਜਾਓ ਸਭੋ ਕੀ ਤਲਵੰਡੀ, ਅੱਜ ਵੀ ਉਹ ਗੁਰਦੁਆਰਾ ਹੈ। ਭਾਈ ਤੀਰ ਸਿੰਘ ਤੇ ਭਾਈ ਵੀਰ ਸਿੰਘ ਇਹ ਦੋ ਪਿਓ ਪੁੱਤਰ ਹੋਏ ਨੇ। ਇੱਕ ਆਟਾ ਗੁੰਨ ਰਿਹਾ ਸੀ, ਕਿਉਂਕਿ ਲਾਂਗਰੀ ਸੀ, ਇੱਕ ਆਟਾ ਗੁੰਨ ਰਿਹਾ ਸੀ ਤੇ ਇੱਕ ਦਸਤਾਰ ਸੁਝਾ ਰਿਹਾ ਸੀ। ਜਦੋਂ ਇਹ ਦੋ ਚੀਜ਼ਾਂ ਹੋ ਰਹੀਆਂ ਸਨ, ਜੋ ਆਟਾ ਗੁੰਨ ਰਿਹਾ ਸੀ ਉਹਨੇ ਆਟਾ ਗੁੰਨਣਾ ਛੱਡ ਦਿੱਤਾ, ਜੋ ਦਸਤਾਰ ਸੁਝਾ ਰਹੇ ਸੀ ਉਹਨੇ ਉਲਟੀ ਸਿੱਧੀ ਦਸਤਾਰ ਸੁਝਾਈ, ਦੋਨੋਂ ਭੱਜ ਕੇ ਆ ਗਏ। ਜਦੋਂ ਭੱਜਦੇ ਆਏ ਤੇ ਜੋ 80% ਹੋਮੇ ਸੀ ਦਿੱਲੇ ਦੀ ਉਹ ਵੀ ਉਤਰ ਗਈ। ਜਦੋਂ ਉਤਰੀ ਨਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ, ਕਹਿੰਦਾ ਬਾਬਾ ਜੀ ਮੈਂ ਆਵਾਜ਼ ਮਾਰੀ ਤੁਹਾਡੇ ਸਿੰਘ ਆ ਗਏ। ਤੇ ਹੁਣ ਭਾਈ ਤੀਰ ਸਿੰਘ ਤੇ ਭਾਈ ਵੀਰ ਸਿੰਘ ਆਪਸ ਵਿੱਚ ਲੜ ਰਹੇ ਨੇ। ਕਹਿੰਦੇ ਬਾਬਾ ਜੀ ਪਹਿਲੇ ਆਵਾਜ਼ ਮੈਂ ਸੁਣੀ, ਮੇਰੇ ਪਰ ਬੰਦੂਕ ਦੀ ਬਰਕ ਕਰੋ। ਦੂਜਾ ਕਹਿੰਦਾ ਬਾਬਾ ਜੀ ਮੈਂ ਆਵਾਜ਼ ਸੁਣੀ, ਮੇਰੇ ਪਰ ਬਰਕ ਕਰੋ। ਹੁਣ ਉਹ ਦੱਲਾ ਦੇਖੀ ਜਾ ਰਿਹਾ ਤੇ ਹੋਮੇ ਦਾ ਮੀਟਰ ਕੋਲ ਉਤਰੀ ਜਾ ਰਿਹਾ ਕਿ ਕਿੰਝ ਦੇ ਯੋਧੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਹੁਣ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਕਹਿੰਦੇ ਦੋਨੋਂ ਇੱਕ ਲਾਈਨ ਵਿੱਚ ਖੜੇ ਹੋ ਜਾਓ, ਇਹ ਜੋ ਬੰਦੂਕ ਹੈਗੀ ਤੁਹਾਡੇ ਦੋਨਾਂ ਤੋਂ ਮੈਂ ਫਰਕ ਕਰ ਦਿੰਦੇ। ਜਦੋਂ ਦੋਨਾਂ ਨੂੰ ਇੱਕ ਲਾਈਨ ਵਿੱਚ ਖੜਾ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਬੰਦੂਕ ਦਾ ਫਾਇਰ ਸੀ, ਬੰਦੂਕ ਦਾ ਜੋ ਸ਼ਾਟ ਸੀ, ਉਹ ਹਵਾ ਵਿੱਚ ਚਲਾ ਦਿੱਤਾ। ਜਦੋਂ ਹਵਾ ਵਿੱਚ ਚਲਾਇਆ ਉਹਦੇ ਬਾਅਦ ਭਾਈ ਦੱਲਾ ਜੋ ਹੈ ਉਹ ਗੱਲ ਸਮਝਿਆ ਨਹੀਂ। ਕਹਿੰਦਾ ਬਾਬਾ ਜੀ ਮੈਂ ਇੱਕ ਗੱਲ ਨਹੀਂ ਸਮਝਿਆ, ਤੁਸੀਂ ਇੱਥੇ ਕੋਈ ਪ੍ਰਸ਼ਾਦ ਤੇ ਵੰਡ ਨਹੀਂ ਰਹੇ ਹੋ, ਤੁਸੀਂ ਇੱਥੇ ਕੋਈ ਮੋਹਰਾ ਤੇ ਵੰਡ ਨਹੀਂ ਰਹੇ ਹੋ। ਕਹਿੰਦੇ ਤੁਹਾਡੇ ਸਿੰਘ ਕਿੰਝ ਦੇ ਗਏ ਨੇ? ਜੋ ਸਿਰ ਧਰਤੇ ਧਰੀ, ਜਿਵੇਂ ਉਹਨੇ ਜੁਝਾਰ ਸਿੰਘ ਜੀ ਵੀ ਮੇਰੇ ਪਿਤਾ ਸਮਾਨ ਆਪ ਜੀ ਨੂੰ ਸੁਣਾ ਰਹੇ ਸੀ ਕਿ ਆਪਣਾ ਜੋ ਸੀਸ ਹੈਗਾ ਤਲੀ ਤੇ ਰੱਖ ਕੇ ਆ ਗਏ। ਹੁਣ ਇਹ ਤੁਹਾਡਾ ਜੋ ਸੀਸ ਆਪਣਾ ਸੀਸ ਹੈਗਾ ਤਲੀ ਤੇ ਰੱਖ ਕੇ ਆ ਗਏ, ਇੱਥੇ ਕੋਈ ਚੀਜ਼ ਤੇ ਵੱਡੀ ਨਹੀਂ ਜਾ ਰਹੀ, ਇਹ ਕਿਉਂ ਆ ਗਏ? ਫਿਰ ਗੁਰੂ ਗੋਬਿੰਦ ਸਿੰਘ ਨੇ ਬੜੇ ਪਿਆਰ ਵਿੱਚ ਕਿਹਾ, ਨਾਲ ਭਾਈ ਡੱਲੇ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਬਾਬਾ ਜੀ ਮੇਰੇ ਜੋ ਸੂਰਮੇ ਨੇ ਉਹ ਇਤਨਾ ਕੁਛ ਖਾਂਦੇ ਨੇ, ਇਤਨਾ ਕੁਛ ਪੀਂਦੇ ਨੇ, ਤੁਹਾਡੇ ਸਿੰਘਾਂ ਨੂੰ ਤੇ ਕਦੇ ਕੁਛ ਮਿਲਦਾ ਵੀ ਨਹੀਂ ਹੈਗਾ, ਫਿਰ ਇਹਨੇ ਤਾਕਤਵਰ ਕਿਉਂ ਨੇ, ਇਤਨੀ ਸ਼ਕਤੀ ਕਿਉਂ ਹੈ? ਕਿਉਂਕਿ ਮੈਂ ਦੋ ਚੀਜ਼ਾਂ ਕਹਿਣਾ, ਇੱਕ ਆਤਮਕ ਬਲ ਹੁੰਦਾ ਵੇ, ਇੱਕ ਸਰੀਰਕ ਬਲ ਹੁੰਦਾ ਹੈ। ਸਰੀਰਕ ਬਲ ਭਾਵੇਂ ਇੱਕ ਵਾਰ ਨੂੰ ਕਮਜ਼ੋਰ ਹੋਏ, ਲੇਕਿਨ ਆਤਮਕ ਬਲ ਕਦੇ ਕਮਜ਼ੋਰ ਨਹੀਂ ਹੋਣਾ ਚਾਹੀਦਾ। ਆਤਮਾ ਦੇ ਉੱਪਰ ਇਤਨਾ ਦ੍ਰਿੜ ਹੋਣਾ ਚਾਹੀਦਾ ਹੈ, ਇਤਨਾ ਕੰਫੀਡੈਂਸ ਹੋਣਾ ਚਾਹੀਦਾ ਕਿ ਆਪਣੀ ਆਤਮਾ ਨੂੰ ਡੋਲਣ ਨਾ ਦੇ ਕਿਸੇ ਵੀ ਜਗ੍ਹਾ। ਤੇ ਭਾਈ ਡੱਲਾ ਕਹਿੰਦਾ, ਕਹਿੰਦਾ ਬਾਬਾ ਜੀ ਇਹ ਤਾਕਤਵਰ ਕਿਉਂ ਨੇ? ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਕਹਿੰਦੇ ਕਿ ਜੋ ਤੇਰੇ ਸਿੰਘ ਨੇ, ਜੋ ਤੇਰੇ ਸਿਪਾਹੀ ਨੇ, ਉਹ ਸਰੀਰਕ ਪੋਸ਼ਣ ਲੈਂਦੇ ਨੇ, ਉਹ ਸਰੀਰਕ ਖੁਰਾਕ ਲੈਂਦੇ ਨੇ। ਕਹਿੰਦੇ ਮੇਰੇ ਜੋ ਸਿੰਘ ਨੇ ਉਹ ਸਰੀਰਕ ਪੋਸ਼ਣ ਦੇ ਨਾਲ ਰੋਜ਼ ਅੰਮ੍ਰਿਤ ਵੇਲੇ ਉੱਠ ਕੇ, ਜਿਵੇਂ ਆਪ ਜੀ ਸਾਰੇ ਜੁੜੇ ਹੋ, ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ 21 ਵਾਰ ਜਪੀ ਸਹਾਇਤਾ ਕਰਦੇ ਨੇ, ਫਿਰ ਗੁਰਦਸਤਾਂ ਨੂੰ ਲਗਾਉਂਦੇ। ਤਾਕਤ ਕਿਹੜੀ ਹੈ? ਭਗਤੀ ਦੀ ਸ਼ਕਤੀ ਹੈ। ਤੇ ਬਸ ਮੈਂ ਆਖਰੀ ਬੇਨਤੀ ਕਰ ਰਿਹਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਪਹਿਲਾ ਵਚਨ ਕੀਤਾ ਸੀ ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਕੱਲਾ, ਕਹਿੰਦੇ ਅੱਧੀ ਗੱਲ ਤੂੰ ਕੀਤੀ ਸੀ, ਅੱਧੀ ਗੱਲ ਅਸੀਂ ਪੂਰੀ ਕਰ ਦਿੰਦੇ। ਕਹਿੰਦੇ ਗੁਰੂ ਗੋਬਿੰਦ ਕੱਲੇ ਨਾ ਕੱਲਾ, ਗੁਰੂ ਗੋਬਿੰਦ ਨਾਲ ਹੈ ਅੱਲਾ। ਕਹਿੰਦੇ ਜਿਹਦੇ ਨਾਲ ਅੱਲਾ ਵੇ, ਗੁਰੂ ਗੋਬਿੰਦ ਸਿੰਘ ਜੀ ਆਪ ਅੱਲਾ ਨੇ, ਗੁਰੂ ਗੋਬਿੰਦ ਸਿੰਘ ਜੀ ਆਪ ਅੱਲਾ ਨੇ। ਕਹਿੰਦੇ ਗੁਰੂ ਗੋਬਿੰਦ ਕੱਲੇ ਨਾ ਕੱਲਾ, ਗੁਰੂ ਗੋਬਿੰਦ ਨਾਲ ਹੈ ਅੱਲਾ। ਇਸ ਕਰਕੇ ਕਦੇ ਅਸੀਂ ਪੰਜਾਬ ਨੂੰ ਅਕੇਲਾ ਨਾ ਸਮਝੀਏ, ਭਰੋਸਾ ਔਰ ਵਿਸ਼ਵਾਸ ਅਗਰ ਆ ਜਾਏ ਤੇ ਗੁਰੂ ਗੋਬਿੰਦ ਸਿੰਘ ਨੂੰ ਮਹਿਸੂਸ ਕੀਤਾ ਜਾਂਦਾ ਹੈ, ਪਰ ਤੱਕ ਬਹੁਤ ਦੂਰ ਹੈਗੀ ਹੈ। ਜਿਵੇਂ ਹਵਾ ਨੂੰ ਮਹਿਸੂਸ ਕਰਦੇ ਹਾਂ, ਆਵਾਜ਼ ਨੂੰ ਮਹਿਸੂਸ ਕਰਦੇ ਹਾਂ, ਪਿਆਰ ਨੂੰ ਮਹਿਸੂਸ ਕਰਦੇ ਹਾਂ, ਐਵੇਂ ਗੁਰੂ ਗੋਬਿੰਦ ਸਿੰਘ ਨੂੰ ਮਹਿਸੂਸ ਕੀਤਾ ਜਾਂਦਾ ਔਰ ਉਹ ਮਹਿਸੂਸ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰਨ, ਇੱਥੇ ਸੇਵਾ ਆਪ ਜੀ ਪ੍ਰਵਾਨ ਕਰਿਓ, ਸਾਰਿਆਂ ਦਾ ਸ਼ੁਕਰਾਨਾ ਵੀ ਬੜੇ ਪਿਆਰ ਦੇ ਨਾਲ। ਸਾਡੇ ਜੁਝਾਰ ਸਿੰਘ ਵੀਰ ਜੀ, ਮੇਰੇ ਪਿਤਾ ਸਮਾਨ ਦੂਆ ਜੀ, ਹੋਰ ਜਿੰਨੀ ਪ੍ਰਬੰਧਕ ਕਮੇਟੀ, ਸਾਰਿਆਂ ਦਾ ਸ਼ੁਕਰਾਨਾ। ਸਾਰੇ ਬੰਦੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।